شاہ فضل احمد صاحب، ذاکر غلام عباس میسم صاحب، اندے بعد شہنشاہ فضائل احمد صاحب و قصائد ذاکر اظہر عباس خان صاحب، انہوں دے بعد شہنشاہ فضائل احمد صاحب ذاکر سید شفقت محسن قادمی صاحب، انہوں دے بعد ذاکر سید ذریعت عمران شرازی صاحب الیاس اے پہنچ چکے ہیں پاکستان تواڈا پرسا قبول کرے میں غریب سید ہاں بچیاں دا ساتھ ہے تواڈا دل قبر حسین ہے بچیاں واسطے نیاز حسین مدد کرو بچیاں دا لنگر پکسی تواڈے حق دعا کرے سن اللہ پاک تے مولا حسین تواڈا پرسا قبول کرے سلوات بابا نظر کافی میں سلوات بولنا عبادت ہے بلند تر اپنے اپنے جائز حاجات دی قبولیت دی خاطر بلند تر سلوات بانیان دے وسعت رزق دی خاطر بلند تر صلوات پڑھو اللہم نعرہ تکبیر اللہ اکبر نعرہ رسالت یا رسول اللہ نعرہ حیدری یا علی علیہ الصلوۃ والسلام عبادت ہے ملک حیدری یا علی علیہ الصلوۃ والسلام دو چار بندے شامل نہیں ہے ملا کے حیدری یا علی علیہ الصلوۃ والسلام چوتھا نعرہ حیدری یا علی علیہ الصلوۃ والسلام اول تو آخر دو میں ہاتھ بلند کر کے پنجواں نعرہ حیدری یا علی علیہ الصلوۃ والسلام صلوات بابا جی بلند اجازت ہے بھائی جان أعوذ بالله من الشيطان اللعين الرجيم بسم الله الرحمن وبه نستعين وصلى الله على محمد محمد ويا محمد صلوات رب اشرح لي صدري ويسر لي امري واحلل عقدة من لساني يفقه قولي بحق لسان صدقاً علیاں سونی صلوات وصلاة وسلام ولا سیادات جلیلۃ المخدومۃ المحرومۃ جڑی خالی ولی آئی جنا میرا کوئی نائی جڑی ڈھیر زخمی آئی
جتنے عزادار ہو اگر بھائی تھوڑے بندے آئے کی فطرت تھک وجنا جنہ دل چ قبر حسین کون حسین دی اماں میں ایک ہور تعارف کراوا سلار وین والے ہوئے بی بی آ جڑی آ دیا یا علی میں غریباں جنوں دھیاں دے سامنے مرند رہن آن حق میرا سے ابھی اسلام دی حاجر پاکڑیاں کوئی لمحہ ضائع نہیں کیتا بادشاہ ذاکر پڑ گئے بادشاہ ذاکر میرے بعد منبر تے موجود ہیں ذاکری قیدے دے مطابق 10-15 منٹ دا فضائل دا جملہ کر سکتا ہے لیکن نہیں ادب پہلا کرینہ ہے محبت کے کرینوں میں ہر ممبر تے آدرانہ روندا ہر بندہ نہیں روندا وہ جن علی دیاں دھیاں دے اجڑن دا درد ہوندا ہے سلار وین والے پیادا اسلام دی حاجر پاکڑیاں جداں ویکھیا مکتا لگا کوں بے کفن جنازے ویران دیواں تڑپا گئے آن دی ماں کو کرا چاچا بسم اللہ کرا اسلام دی حاجر پاکڑیاں جداں ویکھیا مکتا لگا کوں بے کفن جنازے ویران دیواں تڑپا گئے آن دی میں پیاد ڈٹھے دوپتے میا تھراواں دے آہدی ماں زہرا کو جے ہاتھ میرے آزاد ہوں دیواں دی منگ کے کفان بھرا میرے حصے دے عابد بھائیاں سو آ گئے ایک کوشش اور کریں دا سلار وین والے عزت دار آزاداروں ہر ذاکر تو سنیا نے بھرا مارے گئے پتر مارے گئے مہمان مارے گئے ہاتھ علی دی دھیاں دے چاچا انج ہو گئے اس رنگ نال مقتل جا کھڑی 71 جنازے زخمی جنازے سلار وین والے صرف زخمیوں میں نہ روایا ایک زخمی آئے دوجے بے کفن آئے تریجے جائے دفنا مڑے آئے نونا دے ہاتھ روج گئے اس رنگ نال چاچا 71 جنازے ویدی آئی عابد بھرا رونی ہے مگر علی دی دی وین نہیں کیتے اس رنگ نال جڑے عباس دا علم چاونا لاونا چمنا سواب سمجھیں دے او بندہ کیڑا یار جڑا ہے نہیں کر سکدا جڑے ویلے المال دلاش دے آئیے ہاتھ نیائن باندھی باندھی مٹی تے بہ گئی ہے عباس دے پاس ویکھ کے علی دی دیو جی گل کیتی ہے جو عباس دی لاش ہی ہل گئی ہے بی بی آدی ہے سلطان شہباز دی دنیا دا اٹھی ویکھ میں کیویں آئیاں واہے نی ہاتھ زخمی ماں نالے سار زخمی ماں میرے نال ننو نوکراں نوکراں بی بی آدی ہے سلطان شہباز دی دنیا دا اٹھی ویکھ میں کیویں آئیاں واہے نی ہاتھ زخمی نالے سار زخمی واں میرے نال ننو بی بی آدی ہے تے سنے برکا لایا نے لے
ਰਸ ਪਾਇਆ ਵਾਹ ਹੁਣ ਸ਼ਾਮ ਦੇ ਪਾਸੇ ਵੈਂਦੀ ਪਈਆਂ ਰੱਬ ਦੀਆਂ ਬੇ ਬਸ ਬਈ ਇਤਨਾ ਹੀ ਪੜ੍ਹਨਾ ਆਈ ਮੇਰੇ ਹਿੱਸੇ ਦੇ ਆਂਸੂ ਆ ਗਏ ਜ਼ਾਕਰੀ ਮਨਵਾਵਣ ਦਾ ਨਾਂ ਨਹੀਂ ਹੁੰਦਾ ਨਹੀਂ ਕੋਈ ਮੁਕਾਬਲੇ ਦੀ ਜਾਏ ਸਲਾਰ ਵਹਿਣ ਵਾਲੇ ਮੁਕਾਬਲੇ ਖੁਸ਼ੀਆਂ ਤੇ ਠਾਂਦੇ ਨੇ ਜਿੱਥੇ ਜਨਾਜ਼ੇ ਹੋਵੇ ਉੱਥੇ ਮੁਕਾਬਲੇ ਨਹੀਂ ਕਰੀਦੇ ਕਬਰੇ ਰਸੂਲੇ ਆਇਆ ਤਾਂ ਮੁਕਾਣ ਦੇ ਹੋਣੀ ਹੈ ਨਾ ਜਿਹਨਾਂ ਦਿਲਾਂ ਚ ਕਬਰੇ ਹੁਸੈਨ ਹੈ ਬਿਲਕੁਲ ਮੁਖਤਸਰ ਜੇ ਮਜਲਿਸ ਤੇਰੇ ਹਵਾਲੇ ਕਰਨੀ ਵਸਦਾ ਹੈ ਮਦੀਨਾ ਅਜ਼ਰ ਬਾਈ ਮਦੀਨੇ ਇੱਕ ਦਫ਼ਾ ਤੇਜ਼ ਬਾਰਿਸ਼ ਲੈ ਪਈ ਸਲਾਰ ਵਹਿਣ ਵਾਲਿਓ ਬਾਰਿਸ਼ ਇਤਨੀ ਤੇਜ਼ ਆਈ ਜੋ ਮਾਵਾਂ ਨੂੰ ਬਾਲ ਸੰਭਾਲਣੇ ਪੈ ਗਏ ਨਬੀ ਦੀ ਧੀ ਮੁਸੱਲੇ ਤੇ ਬੇਚੈਨ ਹੋਈ ਬੇਚੈਨ ਹੁੰਦਾ ਨਬੀ ਡਿੱਠਾ ਉਬਾਲ ਇਕਦਮ ਚਾਹੇ ਸਰ ਤੇ ਪਿਆਰ ਦਾ ਹੱਥ ਰੱਖਿਆ ਪੇਸ਼ਾਨੀ ਚੁੰਮ ਕੇ ਫਰਮਾਉਂਦੇ ਨੇ ਕਦਾ ਹੀ ਬੇਚੈਨ ਨਾ ਹੋਵੇ ਬੇਚੈਨ ਕਿਉਂ ਹੈ ਜ਼ਾਕਰੀ ਦਾ ਬੜਾ ਨਫੀਸ ਜਿਹਾ ਜੁਮਲਾ ਤੇਰੇ ਹਵਾਲੇ ਕਰਦਾ ਕਦਾ ਹੀ ਬੇਚੈਨ ਨਾ ਹੋਵੇ ਬੇਚੈਨ ਕਿਉਂ ਵੇ ਸ਼ਰਮ ਹਯਾ ਦੀਆਂ ਨਿਗਾਹਾਂ ਥੋੜੀ ਜਿਹੀਆਂ ਉੱਚੀਆਂ ਕਰਕੇ ਨਾ ਪਿਓ ਦੇ ਚਿਹਰੇ ਦੀ ਤਿਲਾਵਤ ਕਰਨ ਦੇ ਬਾਅਦ ਹੁਸੈਨ ਦੀ ਮਾਂ ਦੀ ਆਵਾਜ਼ ਪੈਂਦੀ ਹੈ ਬਾਬਾ ਕਿਵੇਂ ਬੇਚੈਨ ਨਾ ਹੋਵਾਂ ਜਿਹੜੇ ਪੁੱਤਰ ਚੈਨ ਦਿੰਦੇ ਨਾ ਉਹ ਘਰ ਕੋਈ ਨਹੀਂ ਸਦਕੇ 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 ਜਿਹੜਾ ਅਮੀਰ ਹੈ ਨਾ ਕਰੇ ਜਿਹੜਾ ਆਜ਼ਾਦਾਰ ਬਣ ਕੇ ਆਇਆ ਉਹ ਬੰਦਾ ਹੈ ਕਰੇ ਨਬੀ ਕਾਲੀ ਕੰਬਲੀ ਸੰਭਾਲ ਕੇ ਟੁਰ ਪਏ ਨਬੀ ਜਾਣਦੇ ਹਨ ਜੋ ਹਸਨੈਨ ਕਿੱਥੇ ਚਾਚਾ ਮਗਰ ਮਦੀਨੇ ਵਾਲਿਆਂ ਨੂੰ ਦੱਸਣਾ ਅੱਜ ਮੇਰੇ ਹਸਨੈਨ ਦੀ ਇੱਜ਼ਤ ਕਿਤਨੀ ਹੈ ਮਦੀਨੇ ਦੀ ਇੱਕ ਇੱਕ ਗਲੀ ਚ ਨਬੀ ਹਸਨੈਨ ਵਰਦਾ ਗੁਲੈਂਦਾ ਸਲਾਰ ਵਹਿਣ ਵਾਲਿਓ ਜਦੋਂ ਮਦੀਨੇ ਦੇ ਬਹਿਰੋਂ ਆਵੇ ਇੱਕ ਬਾਗ ਦੇ ਇੱਕ ਦਰਖਤ ਥੱਲੇ ਬਹਿ ਕੇ ਨਾ ਦੋਈ ਫਿਰਾ ਇੱਕ ਬਹਿ ਦੇ ਗਲ ਚ ਬਈ ਪਾ ਕੇ ਬਾਰਿਸ਼ ਦਾ ਨਜ਼ਾਰਾ ਪੇ ਕਰੇਂਦੇ ਨੇ ਨਬੀ ਅੱਗੇ ਵਧਿਆ ਪੁੱਤਰਾਂ ਨੂੰ ਛਾਇਆ ਹਾਂ ਨਾ ਲਾਇਆ ਕਾਲੀ ਕੰਬਲੀ ਦੀ ਨਬੀ ਛਾਂ ਬਣਾਈ ਜਾਂਦੇ ਨਈ ਮੁੱਲ ਬਰਾਰ ਕਿਤਾਬ ਦਾ ਨਾਂ ਹੈ ਨਬੀ ਇੱਕ ਹੀ ਕਦਮ ਚਾਵਿਆ ਕਦੀ ਹਸਨ ਦਾ ਬੋਸਾ ਵਤ ਇੱਕ ਕਦਮ ਚਾਵਿਆ ਜਿਹਨੂੰ ਸੈਦਾਂ ਦੀ ਇੱਜ਼ਤ ਤੇ ਰੋਵਣ ਨਹੀਂ ਆਉਂਦਾ ਨਾ ਉਹ ਜ਼ੁਲਮ ਤੇ ਬੇਸ਼ੱਕ ਨਾ ਰੋਵੇ ਇੱਕ ਇੱਕ ਕਦਮ ਚਾਵਿਆ ਕਦੀ ਹਸਨ ਦਾ ਬੋਸਾ ਵਤ ਕਦਮ ਚਾਵਿਆ ਵਤ ਹੁਸੈਨ ਦਾ ਬੋਸਾ ਇਹ ਗੱਲ ਅਗਰ ਸਲਾਰ ਵਹਿਣ ਚ ਸਮਝ ਨਾ ਆਈ ਤਾਂ ਮੁਲਕ ਜਾ ਨਹੀਂ ਜਿੱਥੇ ਮੀਸਮ ਕਰੇ ਤੇ ਲੋਕ ਹੈ ਕਰੇ ਇਸ ਰੰਗ ਨਾਲ ਨਬੀ ਟੁਰਦਾ ਆਉਂਦਾ ਤੇ ਜਿੱਦਾਂ ਆਪਣੇ ਵਿਹੜੇ ਚ ਆਇਆ ਨਾ ਚਾਚਾ ਜ਼ਵਾਰ ਮੈਨੂੰ ਅੱਬਾਸ ਦੇ ਅਲਮ ਦੀ ਕਸਮ ਹੈ ਹਸਨ ਨੂੰ ਵਿਹੜੇ ਛੋੜ ਦਿੱਤਾ ਹੁਸੈਨ ਨੂੰ ਵਿਹੜੇ ਚ ਨਹੀਂ ਛੋੜਿਆ ਅਲਹਿਦਾ ਹੁਜਰੇ ਚ ਲੈ ਗਈ ਹੈ ਇਹ ਕੁਰਤਾ ਲਹਾ ਕੇ ਨਾ ਨਬੀ ਵਜੂਦ ਤੇ ਬੋਸੇ ਦੇ ਕੇ ਪੁੱਛਦਾ ਬੈਠਾ ਹੁਸੈਨ ਬਾਰਿਸ਼ ਤੇਜ਼ ਆਈ ਹੁਸੈਨ ਨਾਨਾ ਪੁੱਛਣਾ ਚਾਹੁੰਦਾ ਈ ਬਾਰਿਸ਼ ਤੇਜ਼ ਆ ਦੱਸਾ ਜ਼ਖਮੀ ਤਾਂ ਨਹੀਂ ਹੋਇਆ ਬਲੋਵੀ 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 ਜਿਹੜੇ ਬੰਦੇ ਹਾਇ ਕੀਤੀ ਹੈ ਬਲੋਵੀ ਬਈ ਮੈਂ ਬਿਸਮਿਲ੍ਲਾ ਕਰਾਂ ਬਾਰਿਸ਼ ਤੇਜ਼ ਆਈ ਦੱਸਾ ਜ਼ਖਮੀ ਤਾਂ ਨਹੀਂ ਹੋਇਆ ਅਜ਼ਰ ਬਈ ਜ਼ਾਕਰੀ ਤੁਹਾਡੇ ਘਰ ਦੀ ਏ ਮੈਂ ਜ਼ਾਕਰੀ ਦੇ ਇੱਕ ਰਬਤ ਚੋਂ ਗੁਜ਼ਰ ਕੇ ਨਾ ਬਿਲਕੁਲ ਇੱਕ ਮੰਜ਼ਲ ਤੇ ਆਜ਼ਾਦਾਰਾਂ ਨੂੰ ਲੈ ਜਾਣਾ ਚਾਹੁੰਦਾ ਔਰ ਰਲ ਕੇ ਨਾ ਅੱਲਾ ਦੇ ਨਬੀ ਤੇ ਇੱਕ ਸਵਾਲ ਕਰਿੰਦੇ ਹੈ ਅੱਲਾ ਦੇ ਨਬੀ ਮੈਂ ਬਿਸਮਿਲ੍ਲਾ ਕਰਾਂ ਠੀਕ ਹੈ ਕੋਈ ਨਹੀਂ ਬਾਨੀ ਪਰੇਸ਼ਾਨ ਹੁੰਦਾ ਜੇ ਨਜ਼ਾਕਿਰ ਢੇਰ ਹੋ ਵਜੇ ਨਾ ਬਾਨੀ ਪਰੇਸ਼ਾਨ ਹੁੰਦਾ ਖੈਰ ਜਿਤਨੇ ਅਜ਼ਾਦਾਰ ਟੁਰਿਆ ਵੇਖੋ ਮੇਰੇ ਪਾਸੇ ਆਓ ਜ਼ਰਾ ਰਲ ਕੇ ਅੱਲਾ ਦੇ ਨਬੀ ਤੇ ਇੱਕ ਸਵਾਲ ਕਰਿੰਦੇ ਅੱਲਾ ਦੇ ਨਬੀ ਇਹ ਢੇਰ ਸਾਰੇ ਅਜ਼ਾਦਾਰ ਤੇ ਮੈਂ ਤੇਰੀ ਜੱਦ ਦਾ ਛੋਟਾ ਜਿਹਾ ਨੌਕਰ ਹੋਣ ਦੀ ਹੈਸੀਅਤ ਨਾਲ ਅੱਲਾ ਦੇ ਨਬੀ ਪੁੱਛਣਾ ਹੀ ਉਹ ਚਾਹੁੰਦੇ ਹੈ ਬਈ ਵਸਦਾ ਵੇਲਾ ਆਈ ਹੁਸੈਨ ਦੇ ਵਜੂਦ ਤੇ ਬਾਰਿਸ਼ ਦੀਆਂ ਕਣੀਆਂ ਆਈਆਂ ਅੱਲਾ ਦੇ ਨਬੀ ਬਾਰਿਸ਼ ਤੇਜ਼ ਬਰਦਾਸ਼ਤ ਨਹੀਂ ਕਰਿੰਦਾ ਇਹ ਪੁੱਤਰਾਂ ਦੇ ਜ਼ਖਮ ਤਾਂ ਬਰਦਾਸ਼ਤ ਨਹੀਂ ਕੀਤੇ ਇਤਨੇ ਸਾਰੇ ਆਜ਼ਾਦਾਰ ਪੁੱਛਦੇ ਨਹੀਂ ਉਸ ਵੇਲੇ ਕਿਨ ਗਈਆਂ ਵੇ ਜਿੱਦਾਂ 72 ਬਾਜ਼ਾਰ ਚ ਧੀਆਂ ਮਰੀਂਦੀਆਂ ਰਹੀਆਂ ਬਲੋਵੀ ਬਲੋਵੀ ਬਸੀ ਉਹ ਤਾਂ ਮੈਂ ਚਾਹੁੰਦਾ ਨਮਾ ਹੁਸੈਨ ਦੀ ਇੱਜ਼ਤ ਦੇਵੀ ਕੰਬਰ ਭਾਈ ਦੀ ਬੇਟੀ ਬਿਮਾਰ ਹੈ ਬਿਮਾਰ ਕਰਬਲਾ ਦਾ ਸਦਕਾ ਮੌਲਾ ਸ਼ਿਫਾ ਦੇਵੇ ਜਿਤਨੇ ਅਜ਼ਾਦਾਰ ਬਿਮਾਰ ਹੋ ਮੌਲਾ ਸਿਹਤ ਦੇਵੇ
ਮੈਂ ਕਿਹਾ 72 ਬਾਜ਼ਾਰ ਚ ਧੀਆਂ ਮਰੀਂਦੀਆਂ ਰਹੀਆਂ ਨੇ, ਕਿਸ ਰੰਗ ਨਾਲ ਅਲੀ ਦੀਆਂ ਧੀਆਂ ਚਾਚਾ ਬਾਜ਼ਾਰ ਗੁਜ਼ਾਰੇ ਨੇ। ਜ਼ਾਕਰੀ ਦੁਨੀਆਂ ਦਾ ਬਾਦਸ਼ਾਹ ਜ਼ਾਕਰ ਹੈ ਜਿਹੜਾ ਰਿਹਾਈ ਪੀ ਪੜਦਾ ਈ। ਮੇਰਾ ਦਿਲ ਬਣ ਗਿਆ, ਮੈਂ ਇੱਕ ਜੁਮਲਾ ਤੈਨੂੰ ਬਾਜ਼ਾਰ ਦਾ ਦੱਸਾਂ, ਜੋ ਅਲੀ ਦੀਆਂ ਧੀਆਂ ਬਾਜ਼ਾਰ ਗੁਜ਼ਾਰੇ ਕਿਵੇਂ ਨੇ। ਇਹ ਇਸ ਰੰਗ ਨਾਲ ਬਲੌਸ਼ੀਆ ਹੀ ਜਿਹੜਾ ਹੈ ਹੀ ਨਹੀਂ ਕਰ ਸਕਿਆ। ਇਹ ਰੰਗ ਆਈ ਢੇਰ ਸਾਰੇ ਬਾਜ਼ਾਰ ਨਸਲਾ ਰਵੇਣ ਵਾਲੇ। ਇਹ ਹੁਣ ਆਈ ਸਾਹਿਬ ਫਰਮਾਇਆ ਨਮਾਜ਼ ਬੰਦੇ ਨੂੰ ਪੜ੍ਹਨੀ ਚਾਹੀਦੀ ਹੈ, ਸ਼ੀਆ ਹੁੰਦਾ ਹੀ ਉਹ ਜਿਹੜਾ ਨਮਾਜ਼ੀ ਹੋਵੇ। ਇਸ ਰੰਗ ਨਾਲ ਬਾਜ਼ਾਰ ਨਿਭਾਏ ਨੇ। ਮਕਤਲ ਦੀਆਂ ਢੇਰ ਸਾਰੀਆਂ ਕਿਤਾਬਾਂ ਮੇਰੇ ਤੋਂ ਜਾਣਦਾ ਜਿਹੜੀਆਂ ਇਹਨਾਂ ਅੱਖਾਂ 'ਚ ਗੁਜ਼ਰ ਚੁੱਕੀਆਂ। ਢੇਰ ਸਾਰੇ ਬਾਜ਼ਾਰ ਆਏ ਜਿਹੜੇ ਮੁਸਲਮਾਨਾਂ ਅਲੀ ਦੀਆਂ ਧੀਆਂ ਨੂੰ ਉੱਠਾਂ 'ਤੇ ਸਵਾਰ ਕਰੇ ਨਾ, ਹੱਥ ਇੰਜ ਹੋਵੇ ਨਾ, ਅਤੇ ਵਤ ਬਾਜ਼ਾਰ 'ਚੋਂ ਗੁਜ਼ਰੇਂਦੇ ਹੈ। ਸਿਰਫ ਇੰਜ ਨਾ ਗੁਜ਼ਰੇਂਦੇ, ਜੇ ਬਾਜ਼ਾਰ 'ਚ ਕਦਮ ਨਹੀਂ ਆਉਂਦਾ ਜਾਂ ਇੱਕ ਮਨਾਦੀ ਕਰਨ ਵਾਲਾ ਐਲਾਨ ਕਰੇਂਦਾ, ਪੱਥਰ ਮਾਰੋ ਬਾਗੀ ਦੀਆਂ ਬਹਿਣਾਂ ਆ ਗਈਆਂ। ਸਲਾਰ ਵਹਿਣ ਵਾਲਿਓ ਇੱਕ ਇਹੋ ਜਿਹਾ ਬਾਜ਼ਾਰ ਆਇਆ ਅਜ਼ਰਬਾਈ ਜਿੱਥੇ ਰਸ਼ ਵਧੇ, ਐਲਾਨ ਕਰਨ ਵਾਲੇ ਐਲਾਨ ਕੀਤਾ ਕੋਈ ਪੱਥਰ ਮਰਿੰਦਾ, ਕੋਈ ਗਰਮ ਪਾਣੀ ਸਟਿੰਦਾ। ਰਸ਼ ਵਧਣ ਦੀ ਵਜ੍ਹਾ ਤੋਂ ਇਹਨਾਂ ਤਾਜ਼ੀਆਨੇ ਚਾਹ ਕੇ ਨਾ ਉੱਠ ਉਠਾਵਣੇ ਸ਼ੁਰੂ ਕੀਤੇ। ਅਗਰ ਮੇਰੀ ਗੱਲ ਨੂੰ ਤਾਂ ਜ਼ਿਹਨ 'ਚ ਜਗ੍ਹਾ ਦਿੱਤੀ ਨਾ, ਜਿੱਥੇ ਯਾਦ ਆ ਸੀ ਹੈ ਜ਼ਰੂਰ ਨਿਕਲ ਸੀ। ਤਾਜ਼ੀਆਨੇ ਮਾਰ ਕੇ ਉੱਠ ਉਠਾਵਣੇ ਸ਼ੁਰੂ ਕੀਤੇ ਨੇ। ਸਲਾਰ ਵਹਿਣ ਵਾਲੋਂ ਇੱਕ ਇਹੋ ਜਿਹਾ ਹੈਵਾਨ ਆਈ, ਰਿਵਾਇਤ ਅਜ਼ਾ ਅਲਾਮਾ ਅਬ ਦਸਕਰੀ ਲਿਖਦਾ ਹੈ ਕਿ ਇਹੋ ਜਿਹਾ ਹੈਵਾਨ ਆਈ ਜਿਹਨੂੰ ਇਤਨੇ ਤਾਜ਼ੀਆਨੇ ਮਾਰੇ ਨੇ, ਪੱਥਰ ਮਾਰੇ ਨੇ, ਨੇਜ਼ੇ ਚੱਚ ਮਾਰੇ ਨੇ, ਮਗਰ ਉਹ ਆਪਣੇ ਮਕਾਮ ਤੋਂ ਉੱਠਿਆ ਨਹੀਂ। ਬਾਕੀ ਹੈਵਾਨ ਦੇ ਪਾਸੇ ਵੇਖਿਆ, ਦਿਨ ਇਤਨੇ ਸਾਰੇ ਪੱਥਰ ਖਾ ਲਏ ਨੇ, ਇਤਨੇ ਕੋੜੇ ਖਾ ਲਏ ਨੇ, ਨੇਜ਼ੇ ਖਾ ਲਏ ਨੇ, ਜ਼ਖਮੀ ਹੋ ਗਏ, ਮਗਰ ਉੱਠਿਆ ਕਿਉਂ ਨੇ? ਮਰਵੰਜਾ ਤੇ ਮੈਂ ਨੱਪਣਾ ਹੈ। ਹੈਵਾਨ ਆਪਣੀ ਬੋਲੀ ਚਿੰਨ੍ਹਾਂ ਦੇ ਪਾਸੇ ਵੇਖ ਕੇ ਹੌਲੇ ਹੌਲੇ ਪਿਆਦਾ, ਕਿਵੇਂ ਉੱਠੀ ਵਾ? ਜਿੱਦਾਂ ਉਹ ਤਾਜ਼ੀਆਨੇ ਪਏ ਮਰੇਂਦੇ ਆ, ਨੂੰ ਉਹ ਤਵੇਲਾ ਆਈ ਮੇਰੀ ਕੰਡ ਤੇ, ਅਲੀ ਦੀ ਧੀ ਨਮਾਜ਼ ਪਈ ਪੜਦੀ ਆਈ। ਬੱਲੋ ਵੀ ਬੱਲੋ ਵੀ ਬੱਲੋ ਵੀ ਆਦੇ, ਕਿਵੇਂ ਉੱਠੀ ਵਾ? ਉਹਦੇ ਹੱਥ ਰੁੱਦੇ ਹੋਏ ਨ ਜਾਣ ਪੋਵੇ, ਮਤਾਂ ਬਤੂਲ ਨਾਰਾਜ਼ ਹੋਵੇ। ਮੈਂ ਬਿਸਮਿਲ੍ਲਾ ਕਰਾਂ, ਖਤਮ ਹੋ ਗਈ ਬਈ ਮੇਰੇ ਹਿੱਸੇ ਦੀ ਮਜਲੇ ਥਾਈ ਵਹਿਣ ਤੇਰੇ ਹਵਾਲੇ। ਔਖੇ ਬਾਜ਼ਾਰ ਨਿਭਾ ਕੇ ਅਲੀ ਦੀਆਂ ਧੀਆਂ ਦਰਬਾਰ ਆਖੜੀ। ਮੇਰੇ ਬਾਅਦ ਕੱਛੀ ਦਾ ਬਾਦਸ਼ਾਹ ਜ਼ਾਕਿਰ ਬਜਨ ਅਦਬ ਦਾ ਜੁਮਲਾ ਤੁਹਾਡੇ ਹਵਾਲੇ ਕਰਨਾ ਚਾਹੁੰਦਾ। 1100 ਬਾਰਾਂ ਸੌ ਜਾਂ 1600 ਕੁਰਸੀ ਲੱਗੀ ਹੋਈ ਹੈ। ਮੈਂ ਹਰ ਮੈਂਬਰ ਤੇ ਇੰਨੇ ਪੜਿਆ, ਗੁਲਾਮ ਜ਼ਾਦਿਆਂ ਦੀ ਔਲਾਦ ਕੁਰਸੀਆਂ ਤੇ ਆਈ, ਸਲਾਰ ਵਹਿਣ ਵਾਲਿਓ ਅਰਸ਼ ਦੇ ਮਾਲਿਕ ਮਿੱਟੀਆਂ ਤੇ ਹੈ ਨਾ ਮੁਨਾਸਿਬ ਮਕਾਮ ਤੇ। ਆਬਿਦ ਸਰਾਈ ਹੁਸੈਨ ਬਾਦਸ਼ਾਹ ਦਾ ਇੱਕ ਕਮੀਨਾ ਸਰ ਨਾਲ ਬੇਅਦਬੀ ਬੈਠਾ ਕਰੇ, ਯਾਦ ਅੱਜ ਕੁਛ ਹੀ ਹੋਵਿਆ ਜਿਹੜਾ ਦਰਬਾਰ 'ਚ ਮੌਜੂਦ ਹੋਵਿਆ। ਮੈਂ ਉਹਦੇ ਪੀਰਾਂ 'ਤੇ ਜ਼ੁਲਮ ਕਰਾਂ, ਹਾਂ ਉਹ ਰੋਵਿਆ, ਮੈਨੂੰ ਬੜੀ ਖੁਸ਼ੀ ਹੋਇਆ। ਇੱਕ ਜ਼ਿਬਾਈ ਅੱਗੇ ਵਧਿਆ, ਉਸ ਅੱਗੇ ਘਬਰਾ ਨਹੀਂ, ਤੇਰੇ ਜ਼ਿੰਦਾਨ 'ਚ ਮੁਖਤਾਰ ਕਹਿ ਦੇ, ਮੁਖਤਾਰ ਤੋਂ ਵੱਡਾ ਸ਼ੀਆ ਤਾਂ ਹੋਰ ਕੋਈ ਨਹੀਂ। ਤੇਰੇ ਸਾਦਿਕ ਇਮਾਮ ਤੋਂ ਕਿ ਬੰਦੇ ਪੁੱਛਿਆ ਮੌਲਾ ਸ਼ੀਆ ਦੀ ਪਹਿਚਾਣ, ਫਰਮਾਇਆ ਨਿਸ਼ਾਨੀਆਂ ਤੇ ਡੇ ਰਹੇ ਨੇ। ਇੱਕ ਨਿਸ਼ਾਨੀ ਦੱਸਿੰਦਾ, ਹੈ ਮੌਲਾ ਕਿਹੜੀ ਨਿਸ਼ਾਨੀ? ਫਰਮਾਇਆ ਜਿੱਦਾਂ ਹੀ ਉਸ ਦੇ ਸਾਹਮਣੇ ਸਾਡੇ ਜਦ ਹੁਸੈਨ ਦਾ ਨਾਂ ਆਸੀ ਨਾ, ਉਹਦੀਆਂ ਅੱਖਾਂ ਗਵਾਈ ਦੇ ਸਨ ਸਾਡੇ ਮੰਨਣ ਵਾਲੇ। ਇਹਦੇ ਵਜੋਂ ਮੁਖਤਾਰ ਨੂੰ ਲਏ, ਉਹ ਜਿਹੜੇ ਬਜ਼ੁਰਗ ਅਜ਼ਾਦਾਰ ਜਾਣਦੇ ਨੇ, 4 ਜਾਂ 5 ਮਿੰਟ ਦੀ ਬਕਾਇਆ ਮਜਲਿਸ, ਮਿੰਬਰ ਆਪਣੇ ਬਾਈ ਦੇ ਹਵਾਲੇ। ਮੀਸਮ ਤਮਾਰ ਜ਼ਿੰਦਾਨ 'ਚ ਮੁਖਤਾਰ ਨੂੰ ਦੱਸਿਆ ਸੀ, ਬੁੱਲੇ ਨਹੀਂ 12 ਮੁਹਰਮ ਹੋਸੀਆ, ਤੈਨੂੰ ਅਕਬਰ ਦੇ ਬਾਬੇ ਦੀ ਜ਼ਿਆਰਤ ਹੋ ਸੀ। ਇਕੜੀਆਂ ਤੇ ਮੱਥਾ ਲਾ ਕੇ ਇਹ ਗੱਲ ਪੀ ਉਹ ਸੋਚਿੰਦਾ। ਸਿਪਾਹੀ ਅੱਗੇ ਵਧੇ ਨੇ ਪੀਰ ਆਸ਼ਕ ਹੁਸੈਨ, ਇੱਕ ਸਿਪਾਹੀ ਅੱਗੇ ਵਧਿਆ, ਵੇ ਕੇ ਆਦਾ ਏ ਮੁਖਤਾਰ ਮੇਰਾ ਸਲਾਮ ਹੋਵੀ, ਆਦੇ ਮੇਰੇ ਹੀ ਸਲਾਮ ਹੋਈ, ਕਿਵੇਂ ਆਇਆ ਏ ਤੈਨੂੰ ਬਾਦਸ਼ਾਹ ਦਰਬਾਰ 'ਚ ਯਾਦ ਕੀਤਾ?
सलार वहन आले ओ मुख्तार कड़िया कुनिया टुरपिया एक एक कदम चावे आवता समान दरवे खया वात दोए बाई सर तेरा क्या दाई मेरा अल्लाह ओ सुमिलना ही आज हाई मेरा अल्लाह किवे हो सकता है जदा बोलन कुरान बनदा होवे ओ दवा गलत नहीं होना ये गल्ला करेंदा आया दरबार च रछड़ेराई बंदिया दी निगाह पईए कबाए दा मोढा हला गदे रस्ता दे वो मुख्तार आ गई आया मुख्तार दिया मंद ऐलान हर कै सुनया जिवे अली दिया धीया सुनया इन कह नहीं सुनया दया दे बारिश कोई ना बदल कोई ना आई मेरी कान पानी नाल पुस गई है दया दे मैं पिछे मुड़ के रिखा मैं ख बजना दसा रोंदी क्यों है आदि भैये अम्मा मंग दुआ शाल मैं मर जावा हाय बचना मौत मंगनी आया उस वेले मंगे आज दादा मुहर्रम आई तेरे अकबर दीन छोड़ी आई उस वेले मौत मंगे आज दा कसम जींदा हाथ गोले बज गया है ना उस वेले मौत मंगियो भी आज वेले कुरान जा गया दिया वे न मारो इद छुड़ा मना लई कोई नहीं भलो भी माँ हुसैन दिराजी हो आदि पई उस वेले मौत मंगी हो जड़े वेले बाजार गुजर आई है बचड़ा अल्लाह दे ना दिन सा हुण तो मेरी कण दा पर्दा बनाए होया केड़ा आजादार यार जड़ा हाई नहीं करेंदा हुण तो मेरी कण दा पर्दा बनाए होया हुण मौत क्यों पई मंगदी है अली दीदी आदि अम्मा किवें ना मंगा मेरा फिरा आ गया है मेरा बुर कई कोई नहीं अम्मा मैं अली दीदिया अम्मा मैनु बाबे तू परदाया मैं हया वाली ज़ैनबा मैं बिस्मिल्लाह करा खत्म हो गई मेरे हिस्से दी मजले सोने सुहागे सलार वाले इथे हालत आई मुख्तार तख सामने आखड़ा मुख्तार सलाम ही नहीं कीता हे खुशामदियाद आए मुख्तार ते सड़े अमीर दा सलाम ही नहीं कीता मुख्तार दी आवाज बयान दी ओ ज़ालिमा ए तेरा अमीर ओ सी मेरा अमीर हुसैन मुख्तार आदा क्यों सड़े याद दस्तूर जमाना है जद बादशाह खुशियां मिलदियां है ना ओ कैदियां दी सजा कमी करें देन या आजाद कर छुड़े देन मांग के देवा मुख्तार आदा मैं मंगल आला नहीं आदा जरूर मंग मैनू जो इतनी खुशी हुई है मुख्तार आदा जरूर दे होना चाहना है ता एक दस्ता फौज दे त्रै दिन दी मोहलत दे आद किदे वैंदा याद सुनया है अकबर दा बाबा करबला होया है उस अकबर नु सिर पावण मैं जो उन्हां दा नौकर मैं उहदी शादी दे वैंदा शादी दा नाम आवणा याद ही दूर नवान ओ हुसैन छाई मिल मुख्तार दर वधा गया दा सुनारी हुसैन बंदा केड़ा जड़ा जई हाय नहीं करेंदा सलार वैना दे अजा मुख्तार नहीं बोलिया या कप्पे होए लब हल गए हौले हौले आवाज भैया दिए मुख्तार बोल नहीं मनु सुनार मैं हुसैन हुसैन दा नाम आमणा मुख्तार नारे तकबीर बुलंदगी दई हाथ आजाद हो गए नाल अले सिपाही तू तलवार लईए हमले दा इरादा पिया करेंदा या दो कड़ियां ले हथ कण दे आए ना हौले हौले आवाज आंदी चाचा ना लड़े असा गरीब है मुख्तार मेरा दीता कदमों ते हथ लावा रात वठदी आई है ते हाथ जुड़ ले आए
रो रो गया दा पिया वा दरबार ज़ैनब आए वो आई आई आखेन ना भर जा आया नाले है सो हाथ लखमी ना ना अखी दा नूर।